माता गुजरी कॉलेज का ऑफिशियल यूट्यूब चैनल वेख रहे सारे ही दर्शकों का अनिघा जी आया स्वागत है जी। मैं हाँ गुरिंद्रपाल सिंह, तो मेरे नाल साथी एंकर अमरजोत सिंह। तो दोस्तों अज असी आप गलबात करेंगे एक बहुत ही गंभीर विषय उत्ते। आप सारे फिल्मा देखते हैं, मोबाइल देखते हैं, गीत भी आप सुनते हैं, तो वो अक्सर दिखाया जाता है लचरता, क्राइम तो नशा, ये चीज़ा भी दिखाई जाने जितने होर चीज़ा दिखाई जाने ने। तो आप इस विषय के उत्ते गलबात करेंगे कि जेडे अज्ज दे विद्यार्थी ने, अज्ज दा यूथ है, उस चीज़ के उन्होंने उत्ते इस चीज़ का की असर पै रहा है, किवें उस चीज़ को देखते हैं। आओ जी, तो इस विषय के उत्ते आप गलबात हुण करन चलते हैं जी। आओ चलिए जी। लो जी दोस्तों, साढ़े नाल एक होर विद्यार्थी जुड़ चुके ने, आओ उन्हां दे नाल आपां गलबात करदे आं। सत श्रीकाल जी। सत श्रीकाल जी। की नाम है जी तुहाडा? गगनदीप कौर। गगनदीप कौर तुहाडा नाम है, ते किहड़ी क्लास च पढ़दे हो? बीकॉम फर्स्ट ईयर। बीकॉम फर्स्ट ईयर के विद्यार्थी हो इत्थे कॉलेज दे विच। ते असीं अज ना एक विशा रख्या होया वीडियो दे उत्ते, वो है विशा कि जिहड़े अज दे विद्यार्थी ने है ना, उन्हां दे उत्ते एक असर पै रहा है। साढ़े आपां फिल्मां सारियां देखदे आं, ते उहदे विच गीत वी आपां सुणदे आं है ना। अजकल तुसीं देख रहे हो किवें दे गीत आ रहे हैं जां किवें दी फिल्मां आ रही ने, तो उन्होंने उत्ते जिहड़ा क्राइम उस दिखाया जाता है जां नशा दिखाया जाता है जां कुछ ज़्यादा वलगर चीज़ दिखाई जाती है, साढ़े विद्यार्थियों के उत्ते की असर पैंदा? ये चीज़ों का विद्यार्थियों पर नैगेटिव इफेक्ट पैंदा, वो अपने गोल्स नहीं अचीव कर पाते, नशियां वल तुर पैंदे ने, ते शोशेबाजी कह सकते आपां इस चीज़ नूं। यानी शोशेबाजी एक फोक किसान है ना, ये चीज़ साढ़े जिहड़े विद्यार्थी ने सीखते हैं, तो उम्मीद करने की कोशिश करते हैं जी। तो एक गल होर इत्थे आंदी है, जिहड़े इत्थे हथियार चीज़ा दिखाई जांदियां ने, नशे भी दिखाई जांदे ने है ना, उन्हां दे उत्ते भी मैं कहना मेरा ख्याल काफ़ी माड़ा असर पैंदा साढ़े उत्ते। अजकल सारे नहीं आपां कह सकते, मतलब जिहड़े बच्चे ये सब देखते आ जिन्हां दी एज भी नहीं हुंदी, वह भी चाहते कि मैं ये चीज़ करां, उस चीज़ पर तुर पैंदे आ वो सारे। तो कितने ना कितने जिहड़े विद्यार्थी ने उन्होंने पढ़ाई करनी हुंदी है ना, वड्डे टीचे मुकाम हासिल करने हुंदे ने, पेरेंट्स दियां भी बहुत सारियां आसां हुंदियां ने उन्हां दे उत्ते, मैं करा ख्याल उन्हां उत्ते भी कुछ इस चीज़ उत्ते भी माड़ा असर पैंदा ही पैंदा। वह अपना फ्यूचर गोल तो भुल ही जाते हैं, बाकी सब कुछ उन्होंने याद रहिंदा, बस फ्यूचर वास्ते भुल जाते हो, बाकी रावां वल तुर पैंदे आ। तुहानूं की लगता है कि बच्चों नूं फिल्मां देखणियां चाहीदियां ने कि नहीं? देखणियां चाहीदियां ने, पर कुछ हद तक देखण ना, भी जिहड़ियां कुछ उन्हां दा फ्यूचर लई वधिया होण, उहीं दा कुछ देखण जी। जी बहुत खूबसूरत, तुसीं साडे नाल जुड़े, साडे दर्शकां नूं बहुत ही वधिया गल्लां दस्सियां, तुहाडा बहुत बहुत धन्नवाद जी। थैंक यू। ते साडे नाल इक होर विद्यार्थी जुड़ चुके ने। सत श्री अकाल जी। सत श्री अकाल जी। तुहाडा नाम? राजदीप कौर। राजदीप कौर, असी अज गल कर रहे हैं जिवें इंडस्ट्री विच चल रहे अलकोहल ते ड्रग्स बारे, इन्हां दा इन्ना ज़्यादा वो कर रहे ने, प्रमोट कर रहे ने, उन्हां दा की इंपैक्ट पै रहा साडे यंग जनरेशन ते? जिहड़े आ ड्रग्स ते अलकोहल्स आ, ये अपनी बॉडी ते तां गलत इफैक्ट पाउंदे ने, ते इह ना अपने यूथ नूं जनरेशन नूं भी बहुत इफैक्ट करदे ने, क्योंकि ना लोग ना चोट दे विच आ के सोचदे ने भी हाँ जी असीं पीवांगे साडी फिर परसनैलिटी डिवेलपमेंट करूगी, बट नहीं, ये गलत है। ये फिर ना लोग जिवें गाणियां दे विच भी यूज़ करदे ने कि हाँ साडी शान है, फिर लोग भी उहदी रीस करदे ने, अपनी हैल्थ ते तां पाउंदे ही असर ने, ते होरां नूं मोटीवेट भी करदे ने जी। ते जिवें इहदे नाल ही ते औरतां लई भी ते गर्ल्स लई जिवें गाणियां विच गलत शब्दावली वरतदे ने जां यूज़ करदे ने, ते उहदे बारे तुसीं की सोचदे हो जां की विचार ने? गाणियां दे विच वी ने इहनां ने गर्ल्स ते वूमेंस नूं ना एक साधन बनाया होया वी उहनां दा जे नाम यूज़ करांगे, उहनां नूं विच लै के आवांगे, ते फिर ना साडा गाणा चढ़ूगा, बट एवें चढ़दा नहीं। चढ़ो ठीक है, वधिया कल्चर दे रिलेटड कुड़ियां नूं वधिया वधिया यूज़ करो, रिसपैक्ट करो, ज़्यादा चढ़ू, बट उहनां नूं जिवें कुड़ी नूं आह चाहिदा उह चाहिदा, कुड़ियां इन्नियां तां नीचे है नहीं गियां वी अपने पैसे दा कुछ लै नहीं सकदे, अजकल दी कुड़ियां इन्नियां इंडिपेंडेंट ने कि चाहुंदे हो वी बहुत कुछ कर सकदियां ने, ते मैं कहूँगी गलत है जिहड़ा कुड़ियां नूं यूज़ कर रहे ने अपने गाने चढ़ा जी। थोड़े ना गलबात करके वधिया लग्या, थैंक यू। लो जी साथियों, साडे नाल एक होर विद्यार्थी जुड़ चुके ने, उन्हां नाल भी आपां गलबात करदे हां कि वह सानू की दसणगे, साडे दे विचार असीं जानने दी उन्हां नाल कोशिश करांगे कि जिहड़ा अज दा देख रहे असीं चल रहा है लचरता गीतां दे विच हो गया, या फिर क्राइम असीं देख रहे कि फिल्मां दे विच हो गई या गीतां दे विच हो गई, ते नशा जिहड़ा चल रहा है, इस चीज़ का की इफेक्ट पै रहा है साडे विद्यार्थियों दे उत्ते? सत श्री अकाल जी। सत श्री अकाल जी। की नाम है जी तुहाडा? जी मेरा नाम सुखमनप्रीत कौर है। तुसी अज दे विषय उत्ते की विचार देना चाहोगे साडे दर्शकां नूं? जी देखो, जिस तरीके नाल अजकल जिहड़ा अपना यूथ है ना, एक हुंदी अपनी रियल लाइफ ते एक हुंदी है रील लाइफ, उहदे विच बहुत ज़्यादा कन्फ्यूजन हो जाती है कि जो बच्चे रील च देखते हैं या जो बच्चे वीडियोज़ देखते हैं उन्होंने समझ इदा समझते हैं कि शायद रियल लाइफ च भी उदा ही होगा,
पर एक्चुअली इदा नहीं हुंदा हैगा ते बच्चे अपने जिहड़ा उनका फोकस है वह भी बहुत हद तक घट जाता है उनकी स्टडीज बहुत पिछे रह जाते हैं इन्हां चीज़ां ते टाइम वेस्ट ज़्यादा करन लग जाते हैं यही चीज़ों का ज़्यादा प्रभाव पैंदा है ते बच्चों का जिहड़ा एक ओवरऑल वधिया करैक्टर है वह भी किते ना किते लैक कर जाता जी। देखो हथियार भी दिखाए जाते हैं बहुत सारा क्राइम भी दिखाया जाता है ना जो एक विद्यार्थी उस चीज़ को देखता है तो वह कुछ की बहुत आप मानते बहुत माड़ा असर पैंदा है की असर पैंदा है। देखो ऑफकोर्स माड़ा असर ही पैंदा है क्योंकि जो यूथ है वो किते ना किते समझण लग जांदा वी हथियार रखने वधिया गल है आपां नूं वी रखने चाहीदे ने अते एवें गुंडागर्दी करनी या फिर इदां लड़ाई करनी ये एक वधिया शानो शौकत वाली गल है वो तो हुण एक रील है एक फिल्म है ना पर रीयल लाइफ च सिचुएशनज़ होर हुंदियां ने रीयल लाइफ च प्रायोरिटीज़ होर हुंदियां ने पर जिहड़ा यूथ है वो इन्हां चीज़ां नूं देख के मतलब मिसअंडरसटैंड करन लग जांदे ने चीज़ां नूं जी यानी जिहड़ा गोल उन्होंने मिथ्या हुंदा है पेरेंट्स दे आसां होंदे ने उन्हां ते खरे नहीं उतरदे हो जी नहीं किते ना किते क्योंकि ज़्यादा आप अपना टाइम वेस्ट करन लग जाने आप अपने गोल तो पिच मीनस डिस्ट्रैक्ट हो जाने तो आप अपने जो भी अपने विशेज ने आप फुलफिल नहीं कर सकते है यानी कि मेरा ख्याल तुसी कहना चाहते हो कि जो अपना गोल है साडे पेरेंट्स ने साडे तो चुनिया होया तुसी इस चीज़ से पहुँचना है या तुसी ये चीज़ से कामयाब होना है ये चीज़ तुसी देख हासिल करनी है अपनी जिंदगी दे विच वो तो आप बिल्कुल पिछे हट जाने तो थोड़े विचार आस करना साडे दर्शकों बहुत ही वधिया लगे होणगे तुसी साडे नाल जुड़े दर्शकों जरूर पसंद आई होएगी थोड़ा साडे नाल जुड़न दे लई बहुत बहुत धन्यवाद जी। थैंक यू सर। तो साडे नाल एक होर विद्यार्थी जुड़ चुके ने आओ उन्हां तों पुछिए कि उन्हां दे साडे जो अज दे प्रोग्राम बारे की विचार ने। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰ ਜੀ। ਕੀ ਨਾਮ ਤੁਹਾਡਾ? ਮੇਰਾ ਨਾਮ ਸੁਮਨਪ੍ਰੀਤ ਕੌਰ। ਅਤੇ ਅੱਜ ਅਸੀਂ ਸੁਮਨ ਗੱਲ ਕਰ ਰਹੇ ਹਾਂ ਕਿ ਜਿਵੇਂ ਗਨ ਕਲਚਰ ਅਤੇ ਹਥਿਆਰਾਂ ਨੂੰ ਸਾਡੀ ਇੰਡਸਟਰੀ ਵਿੱਚ ਪ੍ਰਮੋਟ ਕੀਤਾ ਜਾ ਰਿਹਾ ਹੈ ਅਤੇ ਉਹਦਾ ਸਾਡੇ ਯੂਥ 'ਤੇ ਕੀ ਇੰਪੈਕਟ ਪੈ ਰਿਹਾ ਹੈ? ਜਿੱਦਾਂ ਆਪਾਂ ਦੇਖਦੇ ਹਾਂ ਫਿਲਮ ਇੰਡਸਟਰੀ ਦੇ ਵਿੱਚ ਗਨ ਕਲਚਰ ਹੋ ਗਈ, ਡਰੱਗਸ ਵਗੈਰਾ ਇਹਨਾਂ ਨੋਰਮਲੀ ਯੂਜ਼ ਹੋਣ ਲੱਗ ਗਿਆ ਆ। ਜਦਕਿ ਆਪਾਂ ਇਹ ਤੋਂ ਪਹਿਲਾਂ ਦੇਖੀਏ ਤਾਂ ਕਲਚਰ ਦੇ ਵਾਈਜ਼ ਜਿੱਦਾਂ ਫੁਲਕਾਰੀ ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਹੈਗਾ ਸੀ ਯੂਜ਼ ਚੱਲਦਾ ਰਹਿੰਦਾ ਸੀ, ਬਟ ਹੁਣ ਜਿਹੜਾ ਗਨ ਕਲਚਰ ਆ ਉਹਦੇ ਨਾਲ ਜਿਹੜਾ ਆਪਣਾ ਯੂਥ ਆ ਸਪੈਸ਼ਲੀ ਪੰਜਾਬੀ ਯੂਥ ਉਹਦੇ ਉੱਤੇ ਕਾਫੀ ਇਫੈਕਟ ਪਿਆ ਆ ਜਿਹੜਾ ਕਿ ਸਮਾਜ ਲਈ ਵੀ ਚੰਗਾ ਨਹੀਂ ਹੈਗਾ। ਜਿੱਦਾਂ ਹੁਣ ਗੈਂਗਸਟਰਿਜ਼ਮ ਬਹੁਤ ਵੱਧ ਗਿਆ ਆ, ਜਿੱਦਾਂ ਹੁਣ ਜਿਹੜਾ ਯੂਥ ਆ ਉਹਦੇ ਵਿੱਚ ਨੋਰਮਲੀ ਹੋ ਗਿਆ ਇਹ ਟਰੈਂਡ ਵੀ ਅਸੀਂ ਬੰਦੂਕ ਰਿਵੋਲਵਰ ਵਗੈਰਾ ਆਪਣੇ ਨਾਲ ਰੱਖਣਾ ਹੈ। ਸੇਫਟੀ ਲਈ ਰੱਖੋ ਠੀਕ ਆ, ਬਟ ਕਿਸੇ ਨੂੰ ਆਪਣੀ ਪ੍ਰੋਟੈਕਸ਼ਨ ਲਈ ਰੱਖਣਾ ਓਕੇ ਗੁੱਡ ਆ, ਬਟ ਜੇ ਆਪਾਂ ਕਿਸੇ ਨੂੰ ਹਾਰਮ ਕਰਦੇ ਹਾਂ ਤਾਂ ਉਹ ਤਾਂ ਬੈਡ ਆ, ਇਹਨਾਂ ਵਾਇਲੈਂਸ ਫੈਲਦੀ ਆ ਸਮਾਜ ਦੇ ਵਿੱਚ, ਸੋ ਇਹ ਕਾਫੀ ਗਲਤ ਆ। ਫਿਲਮ ਇੰਡਸਟਰੀ ਦੇ ਵਿੱਚ ਇੱਦਾਂ ਨਹੀਂ ਹੋਣਾ ਚਾਹੀਦਾ, ਗਨ ਕਲਚਰ ਨੂੰ ਪ੍ਰਮੋਟ ਕਰਨਾ ਕੋਈ ਚੰਗੀ ਗੱਲ ਨਹੀਂ ਹੈਗੀ। ਲਓ ਜੀ ਦੋਸਤੋ, ਸਾਡੇ ਨਾਲ ਇੱਕ ਹੋਰ ਵਿਦਿਆਰਥੀ ਜੁੜ ਚੁੱਕੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਅੱਜ ਦਾ ਇਹ ਰੁਝਾਨ ਚੱਲ ਗਿਆ ਫਿਲਮਾਂ ਦੇ ਵਿੱਚ ਕ੍ਰਾਈਮ ਦਿਖਾਉਣਾ ਹੋ ਗਿਆ ਜਾਂ ਗੀਤਾਂ ਦੇ ਵਿੱਚ ਕ੍ਰਾਈਮ ਦਿਖਾ ਰਹੇ ਹਾਂ, ਤਾਂ ਉਹਦੇ ਉੱਤੇ ਵਿਦਿਆਰਥੀਆਂ ਦੇ ਉੱਤੇ ਕੀ ਅਸਰ ਪੈ ਰਿਹਾ? ਅਤੇ ਸਾਡੇ ਨਾਲ ਇੱਕ ਵਿਦਿਆਰਥੀ ਖੜੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ? ਪਲਕ ਅਰੋੜਾ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਮੈਂ BA GMC ਫਸਟ ਈਅਰ ਦੀ ਸਟੂਡੈਂਟ ਹਾਂ ਜੀ। ਦੇਖੋ ਅਸੀਂ ਹੁਣ ਅੱਜ ਟੋਪਿਕ ਡਿਸਕਸ ਕਰ ਰਹੇ ਹਾਂ ਵੀਡੀਓ ਦੇ ਵਿੱਚ ਕਿ ਜਿਹੜਾ ਇਹ ਗਨ ਕਲਚਰ ਚੱਲ ਰਿਹਾ ਹੈ, ਹਥਿਆਰ ਹੋ ਗਏ, ਫਿਲਮਾਂ ਦੇ ਵਿੱਚ ਕ੍ਰਾਈਮ ਦਿਖਾਇਆ ਜਾਂਦਾ ਹੈ ਅਤੇ ਇੱਥੇ ਤੱਕ ਵੀ ਡਰੱਗਸ ਵੀ ਦਿਖਾਏ ਜਾਂਦੇ ਨੇ, ਇਸ ਉੱਤੇ ਵਿਦਿਆਰਥੀਆਂ ਦਾ ਤਾਂ ਕੀ ਅਸਰ ਪੈਂਦਾ? ਦੇਖੋ ਜੋ ਆਪਾਂ TV 'ਤੇ ਦਿਖਾਉਣਾ ਚਾਹੁੰਦੇ ਹਾਂ ਵਿਦਿਆਰਥੀ ਤਾਂ ਉਹੀ ਚੀਜ਼ ਦੇਖਦੇ ਹਾਂ ਅਤੇ ਉਹੀ ਚੀਜ਼ ਦੇਖਦੇ ਹੈ, ਉਹੀ ਉਹ ਸੋਚਦੇ ਕਿ ਅਸੀਂ ਆਪਣੇ ਆਪ 'ਤੇ ਅਪਣਾਈਏ ਜੀ। ਮਤਲਬ ਕਿ ਜੋ ਇੰਨਾ ਕ੍ਰਾਈਮ ਚੱਲ ਰਿਹਾ, ਨਸ਼ੇ ਚੱਲਦੇ ਹੈ, ਕਾਫੀ ਹਥਿਆਰਾਂ ਦਾ ਯੂਜ਼ ਹੁੰਦਾ ਨਾ, ਬੱਚੇ ਇਹ ਸੋਚਦੇ ਕਿ ਇਹ ਅਸੀਂ ਮਤਲਬ ਇਹ ਚੀਜ਼ ਕਰ ਸਕਦੇ ਹਾਂ, ਉਹ ਆਪਣੇ 'ਤੇ ਲੈ ਕੇ ਚੱਲਦੇ ਹਾਂ ਹਮੇਸ਼ਾ, ਤਾਂ ਕਿ ਉਹਨਾਂ ਨੂੰ ਥੋੜ੍ਹੇ ਫਿਲਮਾਂ ਵਾਲੀਆਂ ਚਾਹੀਏ, ਉਹਨਾਂ ਨੂੰ ਥੋੜ੍ਹੇ ਕੰਟਰੋਲ ਦੇ ਵਿੱਚ ਰਹਿ ਕੇ ਸਭ ਕੁਛ ਮੂਵੀਜ਼ ਦੇ ਵਿੱਚ ਕਰਨਾ ਚਾਹੀਦਾ, ਉਹ ਕਈ ਵਾਰ ਥੋੜ੍ਹਾ ਜਿਹਾ ਓਵਰ ਵੀ ਕਰ ਦਿੰਦੇ ਆ ਜੀ। ਤੁਸੀਂ ਦੱਸੋਗੇ ਦੇਖ ਰਹੇ ਹਾਂ ਆਪਾਂ ਕਿ ਕ੍ਰਾਈਮ ਬੜਾ ਦਿਖਾਇਆ ਜਾਂਦਾ ਹੈ ਨਾ, ਇੱਕ ਵਿਦਿਆਰਥੀਆਂ ਦੇ ਉੱਤੇ ਜੇ ਮੈਂ ਪਰਸਨਲੀ ਗੱਲ ਕਰਾਂ ਕਿ ਕਿਵੇਂ ਦਾ ਅਸਰ ਪੈਂਦਾ ਹੈ, ਕਿਉਂਕਿ ਉਹਨਾਂ ਦੇ ਪਰਸਨਲ ਲੈਵਲ 'ਤੇ ਕਾਫੀ ਚੀਜ਼ਾਂ ਉਹ ਕਰਦੇ ਨੇ, ਉਵੇਂ ਦੇ ਕੁਛ ਦੇਖਦੇ ਨੇ ਕਿ ਜਿੱਦਾਂ ਆਪਾਂ ਦੇਖੀਏ, ਮਤਲਬ ਕਿ ਉਹ TV's ਦੇ ਵਿੱਚ ਦੇਖਦੇ ਹੈ ਅਤੇ ਆਪਾਂ ਕਹਿੰਦੇ ਕਿ ਸੋਸ਼ਲ ਮੀਡੀਆ 'ਤੇ ਅੱਜ ਕੱਲ੍ਹ ਇੰਸਟਾਗ੍ਰਾਮ ਦਾ ਬੜਾ ਚੱਲ ਰਿਹਾ, ਉਹਦੇ 'ਤੇ ਰੀਲਸ ਬਣਾਉਂਦੇ ਹੈ ਕਿ ਕਈ ਬੋਇਜ਼ ਹੁੰਦੇ ਆ ਕਿ ਬੰਦੂਕਾਂ ਲੈ ਕੇ ਰੀਲਸ ਬਣਾਉਂਦੇ ਹੈ, ਜਾਂ ਕਈ ਮੁੰਡੇ ਆ ਅੱਜ ਕੱਲ੍ਹ ਉਹ ਨਸ਼ੇ ਦੇ ਉੱਤੇ ਕਈ ਬਣਾਉਂਦੇ ਆ, ਕਈ ਤਾਂ ਰੀਲਸ ਮਤਲਬ ਇੰਸਟਾਗ੍ਰਾਮ 'ਤੇ ਵਧੀਆ ਵੀ ਹੁੰਦੀਆਂ, ਬਟ ਕਈ ਇਹੋ ਜਿਹੀਆਂ ਹੁੰਦੀਆਂ ਜੋ ਕਿ ਬਹੁਤ ਓਵਰ ਹੁੰਦੀਆਂ ਅਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਇੰਚਾਰਜ ਉਹ ਬੈਨ ਵੀ ਕਰ ਦਿੰਦੇ ਆ। ਅਤੇ ਇੰਡਰੈਕਟਲੀ ਮੈਂ ਇੱਥੇ ਦੱਸਦੇ ਹਾਂ ਕਿ ਪੜ੍ਹਾਈ ਦੇ ਉੱਤੇ ਵੀ ਕਾਫੀ ਮਾੜਾ ਅਸਰ ਪੈਂਦਾ। ਹਾਂ, ਪੜ੍ਹਾਈ 'ਤੇ ਵੀ ਮਾੜਾ ਅਸਰ ਪੈਂਦਾ ਹਮੇਸ਼ਾ, ਉਹ ਮਤਲਬ ਕਿ ਜੋ ਦੇਖਦੇ ਆ ਉਹਦੇ ਬਾਰੇ ਹੀ ਸੋਚਦੇ ਰਹਿੰਦੇ, ਆਪਣੀ ਪੜ੍ਹਾਈ ਵੱਲ ਧਿਆਨ ਨਹੀਂ ਦਿੰਦੇ ਜੀ। ਅਤੇ ਘਰ ਦੇ ਵਿੱਚ ਵੀ ਥੋੜ੍ਹਾ ਹੈ ਨਾ ਇਹ ਸੀਨ ਬਦਲ ਜਾਂਦਾ ਹੈ ਨਾ, ਜਦੋਂ ਆਪਾਂ ਸਾਰੀਆਂ ਗੱਲਾਂ ਹਥਿਆਰਾਂ ਦੀ ਕਰਨ ਲੱਗ ਜਾਂਦੇ ਹਾਂ ਨਾ।
ਤਾਂ ਫਿਰ ਘਰ ਦੇ ਉਹਨਾਂ ਨਾਲ ਮਤਲਬ ਘਰਦਿਆਂ ਨਾਲ ਉਹਦਾ ਇੰਟਰੈਕਟ ਨਹੀਂ ਵਧੀਆ ਹੁੰਦਾ, ਉਹ ਮਤਲਬ ਘਰਦੇ ਉਹਨਾਂ ਨੂੰ ਰੋਕਦੇ ਆ ਕਿਸੇ ਗੱਲ ਤੋਂ, ਉਸ ਤੋਂ ਵੀ ਉਹ ਚਿੜ ਜਾਂਦੇ ਆ। ਤਾਂ ਕਿਵੇਂ ਬੱਚਿਆਂ ਨੂੰ ਥੋੜ੍ਹਾ ਜਿਹਾ ਆਪਣੇ ਆਪ ਵੀ ਸੋਚਣਾ ਚਾਹੀਦਾ ਹੈ ਕਿ ਅਸੀਂ ਜੋ ਚੀਜ਼ ਟੀ ਵੀ 'ਤੇ ਦੇਖਦੇ ਹਾਂ ਉਹ ਤੋਂ ਥੋੜ੍ਹਾ ਜਿਹਾ ਅਵੇਅਰ ਰਹਿਣ, ਐਂ ਨਾ ਹੋਵੇ ਕਿ ਉਹ ਉਹ ਸਿਰਫ ਇੱਕ ਸ਼ੋਅ ਵਾਸਤੇ ਦਿਖਾਉਂਦੇ ਆ, ਇਹ ਨਹੀਂ ਹੈਗਾ ਕਿ ਬੱਚੇ ਆਪਣੇ ਆਪ ਆਪਣੇ 'ਤੇ ਲੈ ਲੈਣ ਇਸ ਚੀਜ਼ ਨੂੰ। ਹਾਂ ਤੁਸੀਂ ਸਾਡੇ ਨਾਲ ਜੁੜੇ, ਬਹੁਤ ਹੀ ਵਧੀਆ ਗੱਲਾਂ ਸਾਡੇ ਦਰਸ਼ਕਾਂ ਨੂੰ ਦੱਸੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ। ਦਰਸ਼ਕੋ ਸਾਡੇ ਨਾਲ ਇੱਕ ਹੋਰ ਵਿਦਿਆਰਥੀ ਜੁੜੇ ਹੋਏ ਨੇ, ਆਓ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਜੀ ਤੁਹਾਡਾ? ਸ਼ਿਵਮ। ਸ਼ਿਵਮ ਕਿਹੜੀ ਕਲਾਸ 'ਚ ਪੜ੍ਹਦੇ ਹੋ ਇੱਥੇ? ਮੈਂ BA JMC ਫਸਟ ਈਅਰ 'ਚ ਪੜ੍ਹਦਾ ਜੀ। ਅੱਛਾ, ਫਸਟ ਈਅਰ ਦੇ ਵਿਦਿਆਰਥੀ ਹੋ। ਅੱਛਾ, ਅੱਜ ਅਸੀਂ ਨਾ ਇੱਕ ਵਿਸ਼ਾ ਰੱਖਿਆ ਹੋਇਆ ਗੱਲਬਾਤ ਦਾ, ਉਹ ਗੱਲਬਾਤ ਦਾ ਵਿਸ਼ਾ ਇਹ ਹੈ ਕਿ ਆਪਾਂ ਫਿਲਮਾਂ ਸਾਰੇ ਦੇਖਦੇ ਹਾਂ, ਗੀਤ ਸਾਰੇ ਸੁਣਦੇ ਹਾਂ ਨਾ, ਬੱਚੇ ਯੂਥ ਸਾਰੇ ਸੁਣਦਾ ਤਕਰੀਬਨ, ਤਾਂ ਉਹਦੇ ਵਿੱਚ ਨਾ ਇੱਕ ਕ੍ਰਾਈਮ ਦਿਖਾਇਆ ਜਾਂਦਾ, ਡਰੱਗਸ ਵੀ ਦਿਖਾਏ ਜਾਂਦੇ ਨੇ ਅਤੇ ਲੱਚਰਤਾ ਵੀ ਦਿਖਾਈ ਜਾਂਦੀ ਆ, ਕਿ ਉਹਦੇ ਨਾਲ ਜਦੋਂ ਆਪਾਂ ਦੇਖਦੇ ਹਾਂ ਕਿ ਵਿਦਿਆਰਥੀ ਦੇ ਉੱਤੇ ਕੀ ਅਸਰ ਪੈਂਦਾ? ਦੇਖੋ ਜੀ, ਇੱਕ ਜਿਹੜਾ ਨਵਾਂ ਖੂਨ ਹੈ, ਪਹਿਲੀ ਗੱਲ ਤਾਂ ਇਨਫਲੂਐਂਸ ਤਾਂ ਹੁੰਦਾ। ਦੇਖੋ ਜਿਵੇਂ ਕੋਈ ਟੀਨੇਜਰ ਹੈ, ਕੋਈ ਵੀ ਹੈ, ਉਹਨੇ ਜੋ ਵੀ ਆਪਣੇ ਹੋ ਰਿਹਾ ਅਤੇ ਸੌਂਗਸ ਹੋ ਗਏ, ਬਾਕੀ ਜਿਵੇਂ ਅੱਜ ਕੱਲ੍ਹ ਡਿਜੀਟਲ ਮੀਡੀਆ ਦਾ ਵੀ ਜ਼ਮਾਨਾ ਅਤੇ ਜ਼ਿਆਦਾਤਰ ਉਹੀ ਦੇਖਦੇ ਨੇ, ਇਨਫਲੂਐਂਸ ਤਾਂ ਕਰਦਾ ਕਿਤੇ ਨਾ ਕਿਤੇ। ਅਤੇ ਜੇਕਰ ਆਪਾਂ ਗੱਲ ਕਰੀਏ ਵੀ ਜੇਕਰ ਤਾਂ ਕਲਚਰ ਦਿਖਾ ਰਹੇ ਨੇ, ਆਪਣਾ ਫੋਕ ਕਲਚਰ ਦਿਖਾ ਰਹੇ ਨੇ, ਤਾਂ ਬਹੁਤ ਵਧੀਆ ਗੱਲ ਹੈ। ਪਰ ਜਿਵੇਂ ਤੁਸੀਂ ਗੱਲ ਕਹੀ ਬਈ ਗਨ ਕਲਚਰ ਦਿਖਾ ਰਹੇ ਨੇ, ਡਰੱਗਸ ਕਲਚਰ ਦਿਖਾ ਰਹੇ ਨੇ, ਉਹ ਮੈਨੂੰ ਕ੍ਰਾਈਮ 'ਚ ਵੀ ਦਿਖਾਇਆ ਜਾਂਦਾ। ਹਾਂਜੀ, ਉਹ ਮੈਨੂੰ ਕਿਤੋਂ ਲੱਗਦਾ ਪਰਸਨਲੀ ਬਈ ਉਹ ਥੋੜ੍ਹਾ ਇੰਪੈਕਟ ਕਰ ਰਿਹਾ ਟੀਨੇਜਰਸ ਨੂੰ, ਕਿ ਬਈ ਸਾਡਾ ਟੀਨੇਜਰ ਉਹਦੇ ਵੱਲ ਜ਼ਿਆਦਾ ਮੋਟੀਵੇਟ ਹੋ ਰਿਹਾ। ਸੋ ਉਹਨੂੰ ਥੋੜ੍ਹਾ ਜਿਹਾ ਦੇਖਣਾ ਚਾਹੀਦਾ, ਸਰਕਾਰ ਨੂੰ ਵੀ ਥੋੜ੍ਹਾ ਜਿਹਾ ਮਤਲਬ ਕਿ ਉਹਨੂੰ ਸੈਂਸਰ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਕਿਤੇ ਕਿਤੇ ਇਫੈਕਟ ਪੈ ਰਿਹਾ ਵਿਦਿਆਰਥੀਆਂ ਦੇ ਉੱਤੇ? ਦੇਖੋ ਜਿਵੇਂ ਕਿ ਮੇਰੇ ਹਿਸਾਬ ਨਾਲ ਤਾਂ ਇਹੀ ਗੱਲ ਹੈ ਬਈ, ਪਹਿਲੇ ਦੇ ਜਿਵੇਂ ਗੀਤ ਹੁੰਦੇ ਸੀਗੇ ਤੁਸੀਂ ਪਹਿਲੇ ਸੁਣੋਗੇ ਬਈ, ਜਿਵੇਂ ਥੋੜ੍ਹੇ ਬਹੁਤ ਸਾਡੇ ਸੱਭਿਆਚਾਰਕ ਗੀਤ ਸੀਗੇ ਪਹਿਲੀ ਗੱਲ ਤਾਂ, ਜੋ ਬਹੁਤ ਵਧੀਆ ਸੀਗੇ, ਜਿਹੜੇ ਸਾਡੀ ਪੰਜਾਬ ਦੀ ਜਵਾਨੀ ਵਗੈਰਾ ਨੂੰ ਦਰਸਾਉਂਦੇ ਸੀਗੇ, ਬਹੁਤ ਵਧੀਆ ਸੀਗੀ, ਜਿਹਦੇ ਕਰਕੇ ਬਈ ਬੱਚੇ ਇਨਫਲੂਐਂਸ ਵੀ ਹੁੰਦੇ ਸੀ ਭੰਗੜਾ ਪਾਉਣ ਨੂੰ ਅਤੇ ਕੁੜੀਆਂ ਇਨਫਲੂਐਂਸ ਹੁੰਦੀਆਂ ਸੀ ਗਿੱਧਾ ਪਾਉਣ ਨੂੰ। ਅੱਜ ਕੱਲ੍ਹ ਦੇ ਗੀਤਾਂ ਦੇ ਵਿੱਚ ਨਸ਼ਾ ਹੋ ਗਿਆ, ਹਥਿਆਰ ਹੋ ਗਿਆ, ਸੋ ਬੱਚੇ ਉਹਦੇ ਵੱਲ ਇਨਫਲੂਐਂਸ ਹੋ ਰਹੇ ਨੇ, ਜਿਹੜੀ ਕਿ ਇੱਕ ਬਹੁਤ ਮਾੜੀ ਗੱਲ ਹੈ ਬਈ। ਜੇ ਉਹੀ ਆਪਾਂ ਪਹਿਲੇ ਫੋਕ ਕਲਚਰ ਨੂੰ ਰੱਖੀਏ ਤਾਂ ਫਿਰ ਤੋਂ ਸਾਡਾ ਪੰਜਾਬ ਮੁੜ ਕੇ ਇੱਕ ਤਰ੍ਹਾਂ ਮਤਲਬ ਨੌਜਵਾਨ ਨੂੰ ਇੱਕ ਭੰਗੜੇ ਦੀ ਔਰ ਲੈ ਕੇ ਜਾਏ, ਤਾਂ ਉਹਨਾਂ ਵਾਸਤੇ ਵੀ ਵਧੀਆ, ਉਹਨਾਂ ਦੀ ਸਰੀਰਕ ਵੀ ਵਧੀਆ ਵਿਕਾਸ ਹੋਊਗਾ, ਨਾਲੇ ਸਾਡੇ ਕਲਚਰ ਨਾਲ ਵੀ ਜੁੜੇ ਰਹਿਣਗੇ। ਮੇਰਾ ਇੱਕ ਗੱਲ ਹੋਰ ਹੈ, ਆਪਾਂ ਵਿਦਿਆਰਥੀ ਪੜ੍ਹਾਈ ਦੇ ਵੀ ਉੱਤੇ ਕਾਫੀ ਇਫੈਕਟ ਪੈਂਦਾ। ਹਾਂਜੀ, ਪੜ੍ਹਾਈ 'ਤੇ ਵੀ ਬਹੁਤ ਇਫੈਕਟ ਪੈਂਦਾ, ਯਾਨੀ ਕਿ ਜਿਵੇਂ ਹੁਣ ਪਹਿਲਾਂ ਤਾਂ ਦੇਖੋ ਪਹਿਲਾਂ ਗਾਣੇ ਹੁੰਦੇ ਸੀ ਬਈ ਮੈਂ ਤਾਂ ਕਾਲਜ ਜਾਂਦਾ ਹੁੰਦਾ ਸੀ ਪੜ੍ਹਨ ਲਈ, ਇਹ ਉਹ। ਸੋ ਅੱਜ ਕੱਲ੍ਹ ਕਿਆ ਹੈ ਬਈ, ਕਾਲਜ 'ਚ ਵੀ ਨਸ਼ਾ ਆ ਗਿਆ, ਹੁਣ ਤਾਂ ਕਾਲਜ 'ਚ ਵੀ ਵਿਦਿਆਰਥੀ ਜਾਂਦੇ ਨੇ ਅਤੇ ਕਈ ਹੁੰਦੇ ਨੇ ਬਈ ਕੁਛ ਗਲਤ ਖਾ ਕੇ, ਮੇਰੇ ਖਿਆਲ ਪੜ੍ਹਾਈ ਤੋਂ ਡਿਸਟਰੈਕਟ ਹੋ ਰਹੇ। ਹਾਂਜੀ, ਪੜ੍ਹਾਈ ਤੋਂ ਡਿਸਟਰੈਕਟ ਹੋ ਰਹੇ ਨੇ, ਉਹੀ ਬਸ ਗਨ ਕਲਚਰ ਦੇ ਕੋਲ ਜ਼ਿਆਦਾ, ਮਤਲਬ ਕਿ ਹਰੇਕ ਦਾ ਹੋ ਗਿਆ ਵੀ ਹਾਂ ਮੈਂ ਬੰਦੂਕ ਰੱਖਣੀ ਹੈ, ਇਹ ਕਰਨਾ ਉਹ ਕਰਨਾ, ਜਿਹਦੇ ਕਰਕੇ ਬਹੁਤ ਗਲਤ ਅਸਰ ਪੈਂਦਾ ਜੀ। ਅਤੇ ਉਹ ਆਪਣੇ ਮਾਪਿਆਂ ਦੇ ਆਸਾਂ ਉੱਤੇ ਖਰੇ ਨੇ ਉਤਰਦੇ ਫਿਰ। ਹਾਂਜੀ, ਅਤੇ ਤੁਸੀਂ ਸਾਡੇ ਨਾਲ ਜੁੜੇ, ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਬਹੁਤ ਬਹੁਤ ਸ਼ੁਕਰੀਆ ਜੀ। ਧੰਨਵਾਦ। ਲਓ ਜੀ ਸਾਥੀਓ, ਸਾਡੇ ਨਾਲ ਇੱਕ ਹੋਰ ਵਿਦਿਆਰਥੀ ਜੁੜੇ ਹੋਏ ਨੇ, ਆਓ ਉਹਨਾਂ ਨਾਲ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ। ਕੀ ਨਾਮ ਹੈ ਜੀ ਤੁਹਾਡਾ? ਮੇਰਾ ਨਾਮ ਗ੍ਰੀਨਪ੍ਰੀਤ ਗਿੱਲ ਹੈ ਬਾਈ ਜੀ। ਕਿਹੜੀ ਕਲਾਸ 'ਚ ਪੜ੍ਹਦੇ ਹੋ? ਮੈਂ ਗ੍ਰੈਜੂਏਸ਼ਨ ਕਰ ਲਈ ਵੀਰੇ ਹੁਣ ਜੀ। ਅਤੇ ਸਰ, ਅਸੀਂ ਅੱਜ ਵਿਸ਼ਾ ਰੱਖਿਆ ਹੋਇਆ ਕਿ ਜਿਹੜੀ ਅੱਜ ਦੀ ਜਵਾਨੀ ਹੈ ਨਾ, ਉਹ ਫਿਲਮਾਂ ਵੀ ਦੇਖਦੀ ਹੈ, ਗੀਤ ਵੀ ਸੁਣਦੀ ਹੈ, ਅਤੇ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਕ੍ਰਾਈਮ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਲੱਚਰਤਾ ਦਿਖਾਈ ਜਾਂਦੀ ਹੈ ਅਤੇ ਡਰੱਗਸ ਦਿਖਾਏ ਜਾਂਦੇ ਨੇ, ਹੈ ਨਾ, ਅਤੇ ਉਹ ਸਾਡੇ ਵਿਦਿਆਰਥੀਆਂ 'ਤੇ ਕੀ ਅਸਰ ਪੈ ਰਿਹਾ ਜੀ? ਮਾੜਾ ਅਸਰ ਪੈ ਰਿਹਾ ਬਈ? ਬਹੁਤ ਜ਼ਿਆਦਾ ਮਾੜਾ ਅਸਰ ਪੈ ਰਿਹਾ ਹੈ, ਯੂਥ ਅਟਰੈਕਟ ਬਹੁਤ ਹੋ ਰਿਹਾ ਫਿਲਮਾਂ ਦੇ ਨਾਲ। ਇਹ ਮੇਰੇ ਹਿਸਾਬ ਨਾਲ ਸਰਕਾਰ ਨੂੰ ਸੈਂਸਰ ਬੋਰਡ ਨਹੀਂ ਬੈਨ ਕਰਨਾ ਚਾਹੀਦਾ, ਜਿਹੜਾ ਇਹੋ ਜਿਹਾ ਗੈਂਗਸਟਰਸ ਦਿਖਾ ਰਿਹਾ ਜਾਂ ਨਸ਼ੇ ਡਰੱਗ ਪ੍ਰਮੋਟ ਕਰ ਰਿਹਾ, ਇਹ ਹੋਣਾ ਨਹੀਂ ਚਾਹੀਦਾ ਵੈਸੇ ਯੂਥ। ਵਿਦਿਆਰਥੀਆਂ ਉੱਤੇ ਕੀ ਅਸਰ ਪੈ ਰਿਹਾ, ਮਾੜਾ ਅਸਰ ਪੈ ਰਿਹਾ? ਬਹੁਤ ਜ਼ਿਆਦਾ ਮਾੜਾ ਅਸਰ ਪੈ ਰਿਹਾ ਬਾਈ। ਜਿਵੇਂ ਜਵਾਕ ਦੇਖਦੇ ਆ, ਸਟੂਡੈਂਟ ਦੇਖਦੇ ਆ ਨਾ, ਹੁਣ ਜਿਵੇਂ ਸਟੂਡੈਂਟ ਦੇ ਇਲੈਕਸ਼ਨਸ ਹੁੰਦੀਆਂ ਨੇ, ਉੱਥੇ ਬਹੁਤ ਜ਼ਿਆਦਾ ਬਹੁਤ ਗਲਤ ਕੰਮ ਹੋ ਰਹੇ ਨੇ, ਉਹ ਗਲਤ ਕਰ ਲਈ ਆ ਜੀ। ਅਤੇ ਕਿਤੇ ਨਾ ਕਿਤੇ ਪੜ੍ਹਾਈ ਦੇ ਉੱਤੇ ਵੀ ਬੱਚਿਆਂ ਦੀ ਮਾੜਾ ਅਸਰ ਪੈ ਰਿਹਾ? ਬਿਲਕੁਲ ਬਾਈ, ਸਟੂਡੈਂਟ ਡਿਸਟਰਬ ਹੋ ਰਿਹਾ ਇਹੋ ਜਿਹੀਆਂ ਚੀਜ਼ਾਂ ਤੋਂ, ਜਿਹੜੇ ਪੜ੍ਹਨ ਵਾਲੇ ਬੱਚੇ ਆ, ਥੋੜ੍ਹੇ ਜਿਹੇ ਹੁੰਦੇ ਆ, ਜਿਹੜੇ ਨਹੀਂ ਪੜ੍ਹਨ ਵਾਲੇ ਹੁੰਦੇ ਆ, ਹੈ ਨਾ, ਉਹ ਬਾਕੀਆਂ ਨੂੰ ਵੀ ਡਿਸਟਰਬ ਕਰਦੇ ਆ, ਅਸਰ ਪਾਉਂਦਾ, ਮਾੜਾ ਅਸਰ ਬਹੁਤ ਪੈਂਦਾ ਹੈ। ਅਤੇ ਇੱਥੇ ਤੱਕ ਗੱਲ ਹੋਰ ਵੀ ਆਉਂਦੀ ਹੈ, ਵਿੱਚ ਮੈਂ ਦੱਸ ਦੇਣਾ ਚਾਹੁੰਦਾ ਸਾਡੇ ਦਰਸ਼ਕਾਂ ਨੂੰ ਕਿ ਜਦੋਂ ਆਪਾਂ ਇਹ ਚੀਜ਼ਾਂ ਦੇ ਵਿੱਚ ਪੈ ਜਾਂਦੇ ਹਾਂ, ਇੱਕ ਤਾਂ ਆਪਾਂ ਮਾੜੀ ਸੰਗਤ ਦੇ ਆਦੀ ਹੋ ਜਾਂਦੇ ਹਾਂ ਅਤੇ ਉਹ ਛੱਡੀ ਨਹੀਂ ਜਾਂਦੀ, ਅਤੇ ਦੂਜੇ ਨੰਬਰ 'ਤੇ ਕੀ ਹੁੰਦਾ, ਆਪਾਂ ਜਿਹੜੇ ਆਪਣੇ ਸਾਡੇ 'ਤੇ ਆਸਾਂ ਹੁੰਦੀਆਂ ਮਾਂ ਪਿਓ ਦੀਆਂ, ਉਹ ਹੁੰਦੀਆਂ ਨਹੀਂ ਪੂਰੀਆਂ ਸਾਡੇ ਤੋਂ। ਬਿਲਕੁਲ ਬਾਈ, ਫਿਰ ਪੜ੍ਹਾਈ ਨਹੀਂ ਹੁੰਦੀ ਜਦੋਂ ਆਪਾਂ ਹੋਰ ਲਾਈਨ ਚੂਜ਼ ਕਰ ਲੈਂਦੇ ਹਾਂ ਨਾ, ਡਰੱਗਸ
ਕਿਹੜਾ ਡਿਪਾਰਟਮੈਂਟ ਤੁਹਾਡਾ? ਪੋਲੀਟੀਕਲ ਸਾਇੰਸ। ਪੋਲੀਟੀਕਲ ਸਾਇੰਸ, ਠੀਕ ਹੈ। ਅਤੇ ਮੈਮ ਅਸੀਂ ਨਾ ਅੱਜ ਗੱਲਬਾਤ ਕਰ ਰਹੇ ਹਾਂ ਇੱਕ ਵਿਸ਼ੇ ਦੇ ਉੱਤੇ ਕਿ ਜੋ ਅੱਜ ਦੇ ਵਿਦਿਆਰਥੀ ਨੇ ਆਪਾਂ ਸਾਰੇ ਗੀਤ ਸੁਣਦੇ ਹਾਂ, ਫਿਲਮਾਂ ਦੇਖਦੇ ਹਾਂ, ਉਹ 'ਚ ਕੀ ਹੁੰਦਾ ਬਹੁਤ ਸਾਰੇ ਚੀਜ਼ਾਂ ਦਿਖਾਈ ਜਾਂਦੀਆਂ ਨੇ, ਵਿੱਚ ਕ੍ਰਾਈਮ ਵੀ ਦਿਖਾਇਆ ਜਾਂਦਾ, ਗੀਤਾਂ ਦੇ ਵਿੱਚ ਵੀ ਇਹ ਪ੍ਰਚਲਿਤ ਹੈ ਚੀਜ਼, ਹੈ ਨਾ, ਅੱਜ ਕੱਲ੍ਹ ਆਪਾਂ ਦੇਖਦੇ ਹਾਂ। ਅਤੇ ਸਾਡੇ ਜਿਹੜੇ ਵਿਦਿਆਰਥੀ ਨੇ ਬੜੇ ਖੁਸ਼ ਹੋ ਕੇ ਦੇਖਦੇ ਨੇ ਇਸ ਚੀਜ਼ ਨੂੰ, ਪਰ ਆਪਾਂ ਗੱਲ ਕਰਾਂਗੇ ਅੱਜ ਕਿ ਜਿਹੜੇ ਅੱਜ ਦੇ ਵਿਦਿਆਰਥੀ ਨੇ ਉਹਨਾਂ ਦੇ ਉੱਤੇ ਕੀ ਅਸਰ ਪੈਂਦਾ ਇਸ ਚੀਜ਼ ਦਾ। ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਇਸ ਤਰ੍ਹਾਂ ਦੇ ਸੌਂਗਸ ਜਿਹੜੇ ਹੈਗੇ ਹੈ ਜਾਂ ਮੂਵੀਜ਼ ਦੇ ਵਿੱਚ ਜਾਂ ਆਪਾਂ ਵੈਬ ਸੀਰੀਜ਼ ਦੇਖ ਰਹੇ ਹਾਂ, ਇਹ ਸਾਰਾ ਅੱਜ ਤੋਂ ਨਹੀਂ ਦਿਖਾਇਆ ਜਾ ਰਿਹਾ, ਇਹ ਕਾਫੀ ਪੁਰਾਣਾ ਹੈ। ਬਟ ਅੱਜ ਇਸ ਦਾ ਇਫੈਕਟ ਆਪਾਂ ਤਾਂ ਜ਼ਿਆਦਾ ਕਹਿ ਸਕਦੇ ਹੈਗੇ ਹਾਂ ਕਿਉਂਕਿ ਅੱਜ ਜਿਵੇਂ ਹੁਣ ਸਾਡੇ ਹੱਥ 'ਚ ਮੋਬਾਈਲ ਹੈ ਔਰ ਆਪਾਂ ਥੋੜ੍ਹੀ ਦੇਰ ਫ੍ਰੀ ਬੈਠੇ ਹਾਂ, ਆਪਾਂ ਵੈਬ ਸੀਰੀਜ਼ ਔਨ ਕਰ ਲਈ, ਯੂਟਿਊਬ ਔਨ ਕਰ ਲਿਆ, ਤਾਂ ਉਹਦੇ 'ਚ ਬੱਚੇ ਨੂੰ ਇੰਸਟੈਂਟ ਉਹ ਮਿਲ ਜਾਂਦਾ ਹੈਗਾ, ਹੈ ਨਾ। ਜਿਵੇਂ ਅਕਸਰ ਦੇਖਿਆ ਜਾਂਦਾ ਗੱਡੀ ਬੱਚਾ ਚਲਾ ਰਿਹਾ ਹੈਗਾ, ਪਹਿਲਾਂ ਵੀ ਚਲਾਉਂਦੇ ਸੀਗੇ ਬਟ ਇਹ ਚੀਜ਼ਾਂ ਨਾ ਇੰਸਟੈਂਟ ਨਹੀਂ ਸੀਗੀਆਂ, ਇਹ ਕਦੀ ਟੀਵੀ 'ਤੇ ਦੇਖ ਲਈਆਂ ਭੁੱਲ ਗਏ ਜੀ। ਹੁਣ ਕੀ ਹੈ, ਆਪਣੀ ਟੈਕਨੋਲੋਜੀ ਨੇ ਸਾਨੂੰ ਇੰਨਾ ਐਡਵਾਂਸ ਕਰ ਦਿੱਤਾ ਕਿ ਅਸੀਂ ਵਨ ਕਲਿੱਕ 'ਚ ਜੋ ਚਾਹੀਏ ਸਾਡੇ ਹੱਥ 'ਚ ਹੈਗਾ। ਅਤੇ ਮੈਂ ਇੱਥੇ ਗੱਲ ਕਰੂੰਗੀ ਜਿਵੇਂ ਬੱਚਾ ਗੱਡੀ ਚਲਾ ਰਿਹਾ ਜੀ, ਤਾਂ ਉਹਨੇ ਇਸ ਤਰ੍ਹਾਂ ਦਾ ਕੋਈ ਭੜਕਾਊ ਜਿਹਾ ਗਾਣਾ ਲਗਾਤਾ, ਉਹ ਕੀ ਆ ਬੱਚਾ ਹੈ ਉਹਦੀ ਸਾਈਕੋਲੋਜੀ ਦੇ ਉੱਪਰ ਇਫੈਕਟ ਕਰੇਗਾ, ਹੈ ਨਾ। ਉਹ ਉਸ ਤਰ੍ਹਾਂ ਹੀ ਰਿਐਕਟ ਕਰੇਗਾ ਜਿਸ ਤਰ੍ਹਾਂ ਦਾ ਉਹ ਗਾਣਾ, ਉਹ ਗੱਡੀ ਨੂੰ ਰੈਸ਼ ਚਲਾਉਣਾ ਸ਼ੁਰੂ ਕਰ ਦੇਗਾ, ਹੈ ਨਾ, ਤਾਂ ਉਹ ਰੈਸ਼ ਡਰਾਈਵਿੰਗ ਦੇ ਵਿੱਚ ਉਸਦਾ ਐਕਸੀਡੈਂਟ ਹੋ ਜਾਏਗਾ। ਮੈਂ ਉੱਥੇ ਹੀ ਆ ਰਹੀ ਹਾਂ ਕਿ ਬੱਚਿਆਂ ਦੀ ਸਾਈਕੋਲੋਜੀ 'ਤੇ ਇਹਦਾ ਬਹੁਤ ਹੀ ਨੈਗੇਟਿਵ ਇੰਪਰੈਸ਼ਨ ਜਾ ਰਿਹਾ, ਕਿਉਂਕਿ ਬੱਚੇ ਜੋ ਦੇਖਦੇ ਆ ਉਹ ਬਣਨ ਦੀ ਕੋਸ਼ਿਸ਼ ਕਰਦੇ ਆ। ਕਿਉਂਕਿ ਆਪਾਂ ਇਹ ਕਹੀਏ ਕਿ ਬੱਚੇ ਛੇਤੀ ਛੇਤੀ ਸਿਆਣੇ ਹੋ ਜਾਣ, ਉਹ ਤਾਂ ਆਪਣੀ ਏਜ ਦੇ ਅਕੋਰਡਿੰਗ ਹੀ ਕੰਮ ਕਰਨਗੇ, ਹੈ ਨਾ। ਹੁਣ ਜਿਵੇਂ ਆਪਾਂ ਦੇਖਦੇ ਹਾਂ ਕਿ ਯੰਗਸਟਰਸ ਨੂੰ ਇਹ ਦਿਖਾਇਆ ਜਾਂਦਾ ਕਿ ਕਿਤੇ ਬੰਦੂਕਾਂ ਚੁੱਕਲੀਆਂ, ਡਰੱਗਸ ਲੈ ਲਏ, ਸਾਡੇ 'ਤੇ FIR ਹੋ ਗਈ, ਜਾਂ ਇਸ ਤਰ੍ਹਾਂ ਦੇ ਵੀ ਇਹ ਚੱਕਵੇਂ ਜਿਹੇ ਗਾਣੇ ਟਾਈਪ, ਔਰ ਇਹ ਸੱਚੀ ਯੂਥ 'ਤੇ ਬਹੁਤ ਹੀ ਬੁਰੀ ਤਰ੍ਹਾਂ ਜਿਹੜਾ ਨੈਗੇਟਿਵ ਇੰਪਰੈਸ਼ਨ ਜਾ ਰਿਹਾ, ਔਰ ਬੱਚੇ ਨਾ ਕਾਪੀ ਕਰਨ ਦੀ, ਇਮੀਟੇਟ ਕਰਨ ਦੀ ਕੋਸ਼ਿਸ਼ ਕਰਦੇ ਆ ਉਸ ਹੀਰੋਇਨ ਨੂੰ, ਜਾਂ ਗਰਲਸ ਹੈ ਹੀਰੋਇਨ ਨੂੰ ਇਮੀਟੇਟ ਕਰਨ ਦੀ ਕੋਸ਼ਿਸ਼ ਕਰਦੀਆਂ, ਬੋਇਜ਼ ਹੈ ਹੀਰੋ ਨੂੰ, ਜਾਂ ਵਿਲਨਸ ਤੋਂ ਬੜੇ ਇੰਪਰੈਸ ਹੁੰਦੇ ਆ। ਤਾਂ ਉਸ ਤਰ੍ਹਾਂ ਦੇ ਬਣਨ ਦੇ ਚੱਕਰ ਦੇ ਵਿੱਚ ਜਿਹੜਾ ਸਾਡਾ ਯੂਥ ਹੈ ਨਾ, ਉਹ ਬਹੁਤ ਹੀ ਜ਼ਿਆਦਾ ਖਰਾਬ ਹੋ ਰਿਹਾ। ਤਾਂ ਬਿਲਕੁਲ ਇਹ ਸਿੰਗਰਸ ਨੂੰ, ਜਿਹੜੇ ਯੰਗ ਸਿੰਗਰਸ ਆ ਰਹੇ ਹੈ ਜਾਂ ਮੂਵੀ ਮੇਕਰਸ ਆ ਰਹੇ, ਉਹਨਾਂ ਨੂੰ ਸੋਚਣਾ ਚਾਹੀਦਾ ਹੈ, ਠੀਕ ਹੈ ਤੁਸੀਂ ਦਿਖਾਓ ਬਟ ਵਿਦ ਇਨ ਸਮ, ਮਤਲਬ ਇਨਡਾਇਰੈਕਟਲੀ ਕੁਛ ਦਿਖਾਉਣਾ ਦਿਖਾ ਦਿਓ, ਡਾਇਰੈਕਟਲੀ ਦਿਖਾਓਗੇ ਅੱਜ ਜਿੰਨੀ ਬਰਬਾਦੀ, ਅੱਜ ਤੋਂ ਆਉਣ ਵਾਲੇ ਟਾਈਮ 'ਚ ਇਸ ਤੋਂ ਵੀ ਜ਼ਿਆਦਾ ਸਾਡਾ ਯੂਥ ਜਿਹੜਾ ਬਰਬਾਦ ਹੋ ਜਾਏਗਾ। ਮੈਨੂੰ ਲੱਗਦਾ ਕਈ ਵਾਰ ਡਰੱਗਸ ਬੱਚੇ ਦੇਖਾ ਦੇਖੀ ਸ਼ੌਂਕ ਦੇ ਨਾਲ ਜਾਂ ਆਪਣੇ ਆਪ ਨੂੰ ਹੀਰੋਪੰਥੀ ਦਿਖਾਉਣ ਦੇ ਲਈ ਜਾਂ ਆਪਣਾ ਸਟੇਟਸ ਸਿੰਬਲ ਦੇ ਲਈ, ਕਿ ਉਹ ਮੂਵੀ 'ਚ ਦੇਖਦੇ ਆ ਕਿ ਹੀਰੋ ਦਾ ਬਹੁਤ ਸਟੇਟਸ ਸਿੰਬਲ ਹੈ, ਉਹ ਡਰੱਗਸ ਲੈ ਰਿਹਾ, ਤਾਂ ਬੱਚੇ ਉਹਨਾਂ ਨੂੰ ਇਮੀਡੀਏਟ ਕਰਕੇ, ਮੈਨੂੰ ਲੱਗਦਾ ਕੁਛ ਕਾਰਨ ਬਹੁਤ ਵੱਡਾ ਕਾਰਨ ਹੈ ਕਿ ਸਾਡਾ ਮੀਡੀਆ ਜਿਹੜਾ ਹੈ, ਜਿਵੇਂ ਲਾਈਕ ਮੂਵੀਜ਼ ਹੋ ਗਈਆਂ, ਸੌਂਗਸ ਹੋ ਗਏ, ਉਹਦੇ ਕਰਕੇ ਹੀ ਬੱਚੇ ਡਰੱਗਸ ਲੈਣਾ ਸ਼ੁਰੂ ਕਰਤੇ ਦੇਖਾ ਦੇਖੀ ਹੀ, ਹੈ ਨਾ। ਸੋ ਇਸ ਮੇਰਾ ਖਿਆਲ ਬਹੁਤ ਹੀ ਮਾੜਾ ਅਸਰ ਪੈ ਰਿਹਾ, ਜਿਵੇਂ ਤੁਸੀਂ ਸਾਰਾ ਬਿਆਨ ਕੀਤਾ, ਹੈ ਨਾ। ਅਤੇ ਤੁਸੀਂ ਸਾਡੇ ਨਾਲ ਜੁੜੇ, ਸਾਡੇ ਦਰਸ਼ਕਾਂ ਨੂੰ ਬਹੁਤ ਹੀ ਵਧੀਆ ਗੱਲਾਂ ਦੱਸੀਆਂ, ਅਤੇ ਆਸ ਕਰਦਾ ਤੁਹਾਡੇ 'ਤੇ ਜ਼ਰੂਰ ਅਮਲ ਕੀਤਾ ਜਾਏਗਾ ਗੱਲਾਂ ਦੇ ਉੱਤੇ, ਦਰਸ਼ਕ ਜਦੋਂ ਦੇਖਣਗੇ ਅਤੇ ਪਸੰਦ ਵੀ ਉਹਨਾਂ ਨੂੰ ਜ਼ਰੂਰ ਆਏਗਾ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਥੈਂਕ ਯੂ ਓਕੇ। ਸੋ ਦੋਸਤੋ, ਤੁਸੀਂ ਦੇਖਿਆ ਕਿ ਅੱਜ ਅਸੀਂ ਇੱਕ ਬਹੁਤ ਹੀ ਗੰਭੀਰ ਵਿਸ਼ੇ 'ਤੇ ਗੱਲਬਾਤ ਕੀਤੀ ਸਾਡੇ ਵਿਦਿਆਰਥੀਆਂ ਦੇ ਨਾਲ, ਜੋ ਕਿ ਕਾਲਜ ਵਿੱਚ ਪੜ੍ਹਦੇ ਨੇ। ਉਹਨਾਂ ਨੇ ਬਹੁਤ ਹੀ ਸਾਰੀਆਂ ਗੱਲਾਂ ਸਾਨੂੰ ਦੱਸੀਆਂ, ਆਪਣੇ ਵਿਚਾਰ ਦੱਸੇ, ਜਿਸ ਦੇ ਵਿੱਚ ਉਹਨਾਂ ਨੇ ਦੱਸਿਆ ਕਿ ਸਾਨੂੰ ਕਿਸ ਤਰ੍ਹਾਂ ਦੀਆਂ ਫਿਲਮਾਂ ਦੇਖਣੀਆਂ ਚਾਹੀਦੀਆਂ ਨੇ, ਜਾਂ ਫਿਰ ਇਹਨਾਂ ਦਾ ਪ੍ਰਭਾਵ ਜੋ ਅਸੀਂ ਫਿਲਮਾਂ ਦੇਖਦੇ ਹਾਂ, ਗੀਤ ਅਸੀਂ ਦੇਖਦੇ ਹਾਂ, ਕਿਵੇਂ ਦਾ ਪ੍ਰਭਾਵ ਉਹਨਾਂ ਉੱਤੇ ਪੈਂਦਾ। ਅਤੇ ਆਸ ਕਰਦੇ ਹਾਂ ਤੁਹਾਨੂੰ ਇਹ ਅੱਜ ਦੀ ਵੀਡੀਓ ਜ਼ਰੂਰ ਪਸੰਦ ਆਈ ਹੋਵੇਗੀ। ਸੋ ਮਿਲਾਂਗੇ ਜੀ ਕਿਸੇ ਹੋਰ ਗੱਲਬਾਤ ਦੇ ਨਾਲ, ਕਿਸੇ ਹੋਰ ਵਿਸ਼ੇ ਦੇ ਨਾਲ, ਕਿਸੇ ਹੋਰ ਦਿਨ। ਅਤੇ ਸਾਨੂੰ ਦਿਓ ਆਗਿਆ ਜੀ। ਧੰਨਵਾਦ ਜੀ।